ਕਾਰਨ ਇਹ ਆ ਵੀ ਬੜੀ ਮੰਦਭਾਗੀ ਗੱਲ ਹੈ ਔਰ ਦੁੱਖ ਦੀ ਗੱਲ ਇਹ ਹੈ ਵੀ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਧੀਆ ਕਾਰਜਕਰਤਾ ਇਹਨਾਂ ਦੀਆਂ ਵੋਟਾਂ ਕੱਟੀਆਂ ਗਈਆਂ ਨੇ। ਇਹ ਨਹੀਂ ਆ ਹੁਣ ਤਾਂ ਮੈਨੂੰ ਪਹਿਲਾਂ ਵੀ ਸਵੇਰ 'ਤੇ ਕਾਫੀ ਫੋਨ ਆ ਰਹੇ ਸੀ ਹਰ ਅਲੱਗ ਅਲੱਗ ਏਰੀਏ ਦੇ ਵਿੱਚੋਂ ਵੀ ਸਾਡੀਆਂ ਵੋਟਾਂ ਕੱਟੀਆਂ ਗਈਆਂ ਜੀ। ਮੈਨੂੰ ਲੱਗਾ ਵੀ ਨਹੀਂ ਕੋਈ ਐਸੀ ਗੱਲ ਨਹੀਂ ਹੋ ਸਕਦੀ, ਚਲੋ ਮਾੜਾ ਮੋਟਾ ਹੋਊਗਾ ਇੱਕ ਦੋ ਵੋਟਾਂ ਦਾ, ਪਰ ਮੈਂ ਆ ਕੇ ਮੈਂ ਕੁਦਰਤੀ ਵੇਖਿਆ ਮੁਰਗੀ ਮਹੱਲੇ ਦੇ ਵਿੱਚ ਕਿੱਥੇ ਵੋਟਰ ਕਾਰਡ ਵਿਖਾ ਲਿਓ ਮੈਂ ਦੱਸਣਾ ਚਾਹ। ਅੱਛਾ ਆਹ ਸਾਡਾ ਆਮ ਆਦਮੀ ਪਾਰਟੀ ਦਾ ਵਰਕਰ ਸਾਡੇ ਪਰਿਵਾਰ ਨੇ ਆਹ ਵੀ ਵੋਟ ਕੱਟੀ, ਆਹ ਵੇਖੋ ਹਾਂ ਇਹ ਮੈਨੂੰ ਤਾਂ ਇਹਨਾਂ ਨੇ ਤਾਂ ਮਾਰਤੇ ਨੇ ਉਤਰਾ, ਪਰ ਹੈ ਜਿਉਂਦੇ ਨੇ। ਸੋ ਇਹੋ ਜਿਹੀਆਂ ਹੇਰਾ ਫੇਰੀਆਂ ਕਰਾਂਗੇ, ਮੈਂ ਤਾਂ ਹੈਰਾਨ ਹੋ ਰਿਹਾ ਵੀ ਸਰਕਾਰ ਸਾਡੀ ਇਮਾਨਦਾਰੀ ਨਾਲ ਚੱਲ ਰਹੀ, ਪਰ ਹਾਲੇ ਵੀ ਕਾਲੀਆਂ ਭੇਡਾਂ ਹੈਗੀਆਂ ਜਿਹੜੀਆਂ ਹਾਲੇ ਤੱਕ ਆਪਣੀਆਂ ਹਰਕਤਾਂ ਤੋਂ ਆਵਾਜ਼ ਨਹੀਂ ਆ ਰਹੀਆਂ। ਇਹਦੀ ਮੈਂ ਇਨਕੁਆਇਰੀ ਕਰਾਊਂਗਾ ਐਂਡ ਤੱਕ, ਜਿਹੜਾ ਬੰਦਾ ਕਸੂਰਵਾਰ ਹੋਊਗਾ ਮੈਂ ਬਖਸ਼ੂੰਗਾ ਨਹੀਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਇਕੱਲੇ ਇੱਥੋਂ ਦੀ ਨਹੀਂ ਆ, ਅਲੱਗ ਅਲੱਗ ਏਰੀਏ ਦੀਆਂ ਵਾ, ਤਾਂ ਦੁੱਖ ਦੀ ਗੱਲ ਇਹ ਹੈ ਵੀ ਇਹ ਮੇਰੇ ਹਲਕੇ ਦੇ ਆ। ਮੈਂ ਤਾਂ ਹੈਰਾਨ ਹੋ ਰਿਹਾ, ਮੈਂ ਤਾਂ ਅੱਖਾਂ ਮੀਟ ਕੇ ਵਿਸ਼ਵਾਸ ਕਰਦਾ ਹਰ ਇੱਕ 'ਤੇ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣ ਲੱਗਾ ਨਾ, ਕਿਤੇ ਨਾ ਕਿਤੇ ਜਿਹੜੀਆਂ ਕਾਲੀਆਂ ਭੇਡਾਂ ਨਾ ਉਹ ਹੈਗੀਆਂ ਵਾ ਜੀ, ਉਹਦੇ ਕਰਕੇ ਆ ਨਤੀਜਾ ਖਾਮਿਆ ਜਾ ਤਾਂ ਪ੍ਰਤੱਖ ਵੇਖਿਆ ਆਪਾਂ। ਇਸ ਤਰ੍ਹਾਂ ਜਿਉਂਦੇ ਬੰਦੇ ਹੁਣ ਵੋਟ ਪਾਉਣ ਆਉਂਦੇ ਹੁਣ ਉਹਨਾਂ ਨੂੰ ਆ ਕੇ ਕਹਿ ਦੇਣ ਵੀ ਵੋਟ ਹੈ ਨਹੀਂ ਜੀ, ਚਲੋ ਇੱਕ ਨੂੰ ਕੱਢਤਾ, ਦੋ ਨੂੰ ਕੱਢਦਾ, ਆਹ ਹੁਣ ਸਾਰੇ ਇੰਨੇ ਜ਼ਿੰਮੇਵਾਰੀ ਇਹ ਆਪਣੇ ਮੁਲਾਜ਼ਮਾਂ ਦੀ ਬਣਦੀ ਆ, BLO ਦੀ ਬਣਦੀ ਆ ਵੀ ਜਾ ਕੇ ਘਰ ਘਰ ਗਏ ਨੇ ਉਹਨਾਂ ਦੇ, ਜਾ ਕੇ ਮਿਲੇ ਨੇ ਉਹਨਾਂ ਨੂੰ, ਦੱਸਿਆ ਉਹਨਾਂ ਨੂੰ, ਜੇ ਨਹੀਂ ਗਏ ਤਾਂ ਫਿਰ ਇਹਨਾਂ ਦਾ ਫਰਜ਼ ਨਹੀਂ ਬਣਦਾ। ਮੈਂ ਹੁਣੇ ਕਰਨ ਲੱਗਾ ਜੀ, ਕਰਨੀ ਪੈਣੀ ਹੈ ਇਹ, ਇਸ ਤਰ੍ਹਾਂ ਥੋੜ੍ਹਾ ਇਹ ਇੱਕ ਨਹੀਂ ਆ, ਇੱਕ ਕਾਮ ਮਾਰ ਕੇ ਟੰਗਿਆ ਹੋਊਗਾ ਨਾ ਬਾਕੀਆਂ ਨੂੰ ਅਗਲਾ ਚੋ। ਵੋਟ ਪਾਉਂਦੇ ਰਹੇ ਹਾਂ ਭਾਜੀ ਕੋਲ, ਇਸ ਸਾਲ ਸਾਡੇ ਇੱਕ ਦੋ ਬੰਦੇ ਕੱਟੀ ਗਏ ਦੀ ਗੱਲ ਹੋਰ ਆ, ਸਾਡੇ 250-300 ਬੰਦੇ ਸਾਰਿਆਂ ਦੀ ਕੱਟੀਆਂ ਗਈਆਂ ਵਾ, ਇਤਨਾ ਥੋੜੀ ਹੁੰਦਾ ਵਾ, ਅਸੀਂ ਸਾਡਾ ਜਨਮ ਇੱਧਰ ਆ, ਆਧਾਰ ਕਾਰਡ ਰਾਸ਼ਨ ਕਾਰਡ ਸਾਰਾ ਕੁਝ ਇੱਧਰ ਦਾ ਬਣਿਆ ਵਾ, ਅਤੇ ਇਤਨਾ ਥੋੜੀ ਚੰਗਾ ਲੱਗਦਾ ਵਾ, ਇਤਨਾ ਥੋੜੀ ਵੋਟ ਕੱਟੀ ਜਾਣੀ ਹੋਣੀ ਚਾਹੀਦੀ ਵਾ। ਆਹ ਵੇਖੋ ਜੀ, ਇਹ ਸਾਰੀਆਂ ਆਪ ਨੂੰ ਵੋਟਾਂ ਪੈਣੀਆਂ ਸੀ ਅਤੇ ਸਾਡੀਆਂ ਹੀ ਇਹ ਕਿਉਂ ਕੱਟੀਆਂ ਗਈਆਂ, ਇਹ ਸਾਰੇ ਗੁਜਰਾਤੀ ਨਾਲ ਤੁਰਦੇ ਸੀ, ਇਹ ਸਾਰਿਆਂ ਨੇ ਝਾੜੂ ਨੂੰ ਵੋਟਾਂ ਪੈਣੀਆਂ ਸੀ, ਇਹਨਾਂ ਨੂੰ ਪਤਾ ਸੀ ਵੀ ਇਹ ਵੋਟਾਂ ਝਾੜੂ ਨੂੰ ਪੈਣੀਆਂ ਵਾ, ਇਸ ਕਰਕੇ ਇਹਨਾਂ ਨੇ ਵੋਟਾਂ ਹੀ ਕਟਾਤੀਆਂ। BLO ਪਹਿਲਾਂ ਕਿਤੇ ਸੈਟਿੰਗ ਕਰਕੇ ਤੇ ਆਪਣੇ ਲਵਾਏ ਸੀ, ਇਹ ਵੋਟਾਂ ਹੀ ਨਹੀਂ ਲੱਭਣ ਦੀਆਂ, ਇਹ 250 ਨਹੀਂ 600-700 ਬੋਰਡ ਆ ਇਹ ਜਿਹੜੀਆਂ ਲੱਭਣ ਨਹੀਂ ਦਈਆਂ, ਅਜੇ ਆ ਰਹੇ ਆ ਹੋਰ, ਆ ਇੰਨੇ ਆ ਮੇਰੇ ਕੋ, ਅਜੇ ਬਾਹਰ ਵੀ ਹੈਗੇ ਆ ਜਿਹੜੇ ਅੰਦਰ ਨਹੀਂ ਆਏ ਹੈਗੇ। ਆਹ ਵੇਖੋ, ਆਹ ਮੇਰੀ ਮਾਸੀ ਦਾ ਮੁੰਡਾ ਵਾ, ਇਹਦੀ ਵੋਟ ਵੀ ਕੱਟਤੀ, ਇਹਨੇ ਵੀ ਆਪ ਨੂੰ ਪੁਣੀ ਪਤਾ ਸੀ ਇਹਨਾਂ ਨੂੰ, ਇਹਨਾਂ ਦੇ ਫਰੈਂਡ ਸਰਕਲ ਚੋਂ ਨਹੀਂ ਕੱਟੀਆਂ ਗਈਆਂ ਕਿਸੇ ਦੇ, ਸੰਜੀਵ ਸ਼ੁਹਾਰੇ ਦੇ ਨਾ ਇਹਦੇ ਕੋਈ ਫਰੈਂਡ ਸਰਕਲ ਚੋਂ ਕੱਟੀਆਂ ਗਈਆਂ, ਨਾ ਕੋਈ ਇਹਦੇ ਭਰਾ ਦੇ ਕੱਟੀਆਂ ਗਈਆਂ, ਇਹਨਾਂ ਦੀਆਂ ਕਿਉਂ ਕੱਟੀਆਂ ਗਈਆਂ, ਇਹ ਇਹਨਾਂ ਦੇ ਵੱਲੋਂ ਹੀ ਕਰਾਇਆ ਗਿਆ ਸੰਜੀਵ ਸ਼ਰਮੇ ਵੱਲੋਂ ਹੀ, ਹੋਰ ਕਿਸੇ ਵੱਲੋਂ ਕਰਾਇਆ ਜਾਣਾ? ਭਾਜੀ ਸਾਡੀ ਵੋਟ ਹੀ ਨਹੀਂ ਆਈ, ਹਰ ਸਾਲ ਅਸੀਂ ਵੋਟ ਪਾਉਂਦੇ ਹੈਗੇ, ਘੱਟ ਤੋਂ ਘੱਟ 250-300 ਸਾਡੀ ਵੋਟਾਂ ਨਹੀਂ, ਇੱਕ ਦੋ ਹੋਏ ਉਹਦੀ ਗੱਲ ਵੱਖਰੀ ਹੈਗੀ, ਸਾਰਿਆਂ ਦੀ ਸਾਡੀ ਵੋਟ ਕੱਟ ਗਈ ਹੈਗੀ ਆ, ਘੱਟ ਤੋਂ ਘੱਟ 250-300 ਵੋਟਾਂ, 250-300 ਵੋਟਾਂ ਹੋਣੀਆਂ ਭਾਜੀ ਸਾਡੀ ਕੱਟੀ ਗਈ ਹੈਗੀ, ਹੁਣ ਉਹ ਪਤਾ ਨਹੀਂ ਭਾਜੀ ਤਾਂ ਕਰਕੇ ਭਾਜੀ ਕੱਟੀ ਗਈ, ਪਤਾ ਨਹੀਂ ਕੀ ਉੱਪਰ ਕੀ ਚੱਕਰ ਹੈਗਾ।